ਇਹਨਾਂ ਦਾ ਰੋਜ਼ ਦਾ ਹੀ ਕੰਮ ਸੀ, ਮੁੰਡਾ ਨਸ਼ੇੜੀ ਸੀ। ਕਿਹਦਾ ਮੁੰਡੇ ਦਾ? ਮੁੰਡੇ ਦਾ ਮੋਨੂ ਆ ਨਾਮ। ਕਿਹੜੀ ਗੱਲੋਂ ਮਾਰਿਆ? ਕਿਹਨੂੰ ਮਾਰਿਆ? ਇਹ ਆਪਣੇ ਬਾਪ ਨੂੰ ਮਾਰਿਆ ਸੀ। ਕੀ ਕਰਦਾ ਸੀ ਬਾਪ? ਵਿਹਲੇ ਸੀ ਸਾਰੇ ਜਾਣੇ, ਵਿਹਲੇ ਸੀ ਇਹ। ਮਾਂ ਕਾਫੀ ਦਿਨ ਤੋਂ ਕਿਤੇ ਮਾਸੀ ਵੱਲ ਸੀ, ਰੋਜ਼ ਕੁੱਤਖਾਨਾ ਹੁੰਦਾ ਸੀ ਇਹਨਾਂ ਦਾ, ਅਤੇ ਇਹੀ ਚੀਜ਼ਾਂ ਸੀ ਇਹਨਾਂ ਦੇ ਕੋਲ, ਬਾ ਹੋਰ ਕੁਛ ਨਹੀਂ। ਕਦੀ ਕਿਸੇ ਨਾਲ ਝਗੜ ਪਏ, ਕਿਸੇ ਨਾਲ ਝਗੜ ਪਏ। ਹੁਣ ਸਾਨੂੰ ਵੀ ਡਰ ਹੈ ਕਿ ਕੋਠੇ ਟੱਪ ਕੇ ਸਾਨੂੰ ਨਾ ਕੁਛ ਕਹਿ ਦੇ। ਕੀ ਵਜ੍ਹਾ ਜੀ ਸੀ? ਵਜ੍ਹਾ ਇਹ ਆਪਸ 'ਚ ਨਹੀਂ ਬਣਦੀ ਸੀ ਇਹਨਾਂ ਦੀ, ਨਸ਼ਾ ਕੀਤਾ ਹੁੰਦਾ ਸੀ ਉਹਨੇ। ਮੈਂ ਤਾਂ ਭਰਾਵਾ ਹੈ ਨਹੀਂ ਸੀ ਇੱਥੇ, ਮੈਂ ਤਾਂ ਪਠਾਨਕੋਟ ਸੀ। ਮੇਰੇ ਸੈੱਲ ਵਜੇ ਪਏ ਸੀ ਬੜੇ, ਅਤੇ ਮੈਂ ਉੱਥੇ ਮੇਰੀ ਭੈਣ ਲਾਇਕ ਕਰਾਉਂਦੀ ਪਈ ਸੀ ਮੇਰਾ, ਹੈਂ। ਇਹ ਹੁਣ ਰਾਤ ਨੂੰ ਖਰੇ ਉਹ ਕਹਿੰਦਾ ਮੈਂ 1000 ਰੁਪਇਆ ਦਿੱਤਾ ਅਤੇ ਡਿੱਗ ਕੇ ਆ ਗਿਆ ਵਾ। ਰਾਤੀ ਮੈਂ ਕਿਹਾ ਵੀ ਚਲੋ ਮੈਂ ਦਵਾਈ ਪੱਟੀ ਹਾਦਸੇ ਵਾਲਾ ਹਸਪਤਾਲ ਲੈ ਚਲਾਂ, ਅਤੇ ਕਹਿੰਦੇ ਨਹੀਂ ਮੈਂ ਠੀਕ ਹੈਗਾ, ਮੈਂ ਕੋਈ ਗੱਲ ਨਹੀਂ ਬਸ। ਅਤੇ ਸਵੇਰ ਨੂੰ ਚਾਚੀ ਦੇ ਉੱਠਿਆ ਵਾ ਅਤੇ ਮਰਿਆ ਪਿਆ। ਸ਼ਰਾਬ ਪੀ ਕੇ ਤੁਹਾਡੇ ਉੱਠਦਾ ਹੀ ਨਹੀਂ ਹੈ। ਕੰਟੋਰੂ ਤੋਂ ਮੈਸੇਜ ਮਿਲਿਆ ਸੀਗਾ ਵੀ ਗਲੀ ਨੰਬਰ 1 ਟੰਡਨ ਨਗਰ ਵਿੱਚ ਜਿਹੜਾ ਜਨਕ ਰਾਜ ਉੱਥੇ ਰਹਿੰਦਾ ਵੀ ਆਪਣੇ ਬੱਚਿਆਂ ਪਰਿਵਾਰ ਦੇ ਸਮੇਤ, ਇਹ ਲੱਗਦਾ ਕਿਸੇ ਨੇ ਤਲਾਹ ਦਿੱਤੀ ਹੈ ਵੀ ਉਹਦਾ ਜਿਹੜਾ ਵਾ ਮਰਡਰ ਹੋਇਆ ਜੀ। ਅਸੀਂ ਮੌਕੇ ਕੰਟੋਰਮ ਦੀ ਤਲਾਹ ਦੇ ਮੁਤਾਬਕ ਅਸੀਂ ਮੌਕੇ 'ਤੇ ਪਹੁੰਚ ਚੁੱਕੇ ਹਾਂ, ਉਹਨਾਂ ਦੇ ਰਿਸ਼ਤੇਦਾਰ ਪਰਿਵਾਰ ਸਾਰੇ ਇਕੱਠੇ ਹੋਏ ਨੇ। ਆਂਢ ਗੁਆਂਢ ਤੋਂ ਸਿਰਫ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਹਾਲਾਤ ਆਉਣਗੇ ਤਾਂ ਸਾਹਮਣੇ ਪਾਏ ਜਾਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ। ਸਰ ਕਿਹੜੀ ਗ੍ਰਿਫਤਾਰੀ ਕੀਤੀ ਗਈ ਹੈ? ਨਹੀਂ ਜੀ, ਇਸ ਸੰਬੰਧ 'ਚ ਕੋਈ ਗ੍ਰਿਫਤਾਰੀ ਨਹੀਂ ਸੀ। ਉਹਨਾਂ ਦਾ ਇਹ ਪਤਾ ਲੱਗਾ ਸ਼ਰਾਬ ਪੀਣ ਦਾ ਆਦਮੀ ਸੀ, ਉਹਦੀ ਜਿਹੜੀ ਘਰ ਵਾਲੀ ਆ 2-3 ਸਾਲ ਤੋਂ ਆਪਣੇ ਬੱਚਿਆਂ ਸਮੇਤ ਕਿਤੇ ਹੋਰ ਆਪਣੇ ਪੇਕੇ ਪਰਿਵਾਰ 'ਚ ਨਹੀਂ।